तेरी चंदन वर्गी तरत ओ बैगे मार लपेटा नाग तेरे खेत नू बगले पै गए ते तेरे घर नू पै गए काग जो बच्चियां दे लई देख दे ओ तेरे उजड़ न जान ख्वाब ओ चल उठ जमीरां वारिया चल उठ जमीरां वारिया बन बाजां वाले दा बाज बन बाजां वाले दा बाज ओ आके दिल्ली बैठ गए जिन्ना हिरदे विच वैराग कदे रामिया योदे जंग चो ओ नहीं तक दे हानिया लाभ ओ असी ओदन लोड़ी बालनी ते साडा ओदन बड़ू चराग ओ साडी ओदे दवाली होगी जिद जित के मुड़ू पंजाब सासरी अकाल। मेरे सत्कारयोग बुजुर्गो, मेरिया भैणा, साडिया मावा, छोटे छोटे बच्चे और मेरे नौजवान वीरो, वाहिगुरु जी का खालसा, वाहिगुरु जी की फतेह। सो इस मोर्चे के उत्ते मालक की बड़ी मेहर आ, बड़े रंग हुण तक इस मोर्चे ने देखे आ और होर पता नहीं हले किन्ने देखने आ, पर मैनू परमात्मा ते यकीन आ तुसी पिंडा चो उठे हुए भोले भाले लोग हो और साडे विच कोई बल बलेमा नहीं, कोई चलाकी नहीं, असी अपने हकों के लिए लड़ रहे हैं और दुनिया की कोई भी ताकत इनोसेंट लोगों नू भोले भाले लोगों नू नहीं हरा सकती, चलाकियां जिन्नियां मर्जी कर ले। सो इन्हां दियां चलाकियां इन्हां दे मूहरे आउणगियां, जिवें हुण अपनी जिहड़ी कोझी साजिश इन्हां ने रची इस मोर्चे नू और किरतियां नू किसानां नू बदनाम करन दी, उहदे विच सरकार ही नंगी होई है और लोग होर तिखे हो के जुड़े है और पहलां नालों ज़्यादा मजबूती दे नाल इस मोर्चे दे विच पहुँच रहे है। और तुसीं देखो परमात्मा की कैसी मेहर आ कि किन्ने सानू लीडर इस मोर्चे ने दिते हुए है साडियां जथेबंदियां और सारयां नू वंड के परमात्मा भार दे रहा। और जदों मोर्चा थोड़ा जिहा डामाडोल होया तां सारा भार राकेश टकैत जी ने चक लिया, एक चो अख दे विचों एक एक हंजू की डुले डुलिया। मैं तां इह कहना भी हंजू नहीं सी, बांबी सी, उह फटदा ही चलिया गया। जिंदाबाद। चाड़ती आ गड्डी फिर उसे ही ट्रैक ते, मोर्चे च जान पा गए थरू टकैत दे। सो इह कोझियां चालां इसे तरह नाकामयाब हुंदियां रहणगियां। इह हमेशा ही चाहुंदे आ कि इन्हां नूं हिंदू सिख बना दीए, हिंदू मुस्लिम बना दीए, आपस दे विच लड़ जाण, दंगे हो जाण और यह मोर्चा बिचे ही रुल जावे, यह चक्या जावे। और परमात्मा ने किड्डी वड्डी कृपा की है और हुण तां मैनूं लगदा पहला हरियाणा, पंजाब, राजस्थान इधर दबदबा ज़्यादा सी, हुण यूपी उठ खड़ी है और उहदा एदा ज़्यादा प्रभाव पैणा, हुण इंटरनेशनल हो गया, हुण मोर्चे नूं हिलाउण वाला, इन्हां कानूनां नूं रद्द होण तों बचाउण वाला कोई जम्मिया नहीं और यह होके ही रहने हैं। और जेड़े लोग सानू कहिंदे आ कि असी तिरंगे का सन्मान नहीं करते, उन्होंने मैं दसना चाहना कि साडे तो ज़्यादा कौन तिरंगे का सन्मान करता। जेड़े लोग उत्थे साडे भरा खड़े आ सरहदां दे उत्ते, वो गोलियां हिक ते सहंदे आ और जेड़ियां लाशां साडे भरावां दियां तिरंगे दे विच लिपट के वो साडे जवानां दियां आउंदियां, उन्हां चों ज़्यादा पुत साडे किसानां दे किरतियां दे ही उत्थे शहीद हुंदे आ। और ये लोग सानू दसणगे कि तिरंगे का सन्मान किवें करीदा। सा श्री अकाल। बाबा हेक लंबी खिच जांदा पिछों आके सारी मुक जांदा फिर। चलो कोई नहीं, बदाम बदूम खवाओ, इत्थे मोर्चे च बदाम बहुत वरत रहे बाबा, सवेरे सवेरे छकिया कर गफा, फिर देखी जकारा निकलू है। सा श्री अकाल। क्योंकि देखो हुण मैं नौजवानों नूं यही कहना चाहुंदा, ये जो लाइना मैं गाइया ये थोड़े सन्मान दे विच आ और के
ਉਹ ਆ ਕੇ ਦਿੱਲੀ ਬੈਠ ਗਏ ਜਿਹਨਾਂ ਹਿਰਦੇ ਵਿੱਚ ਬਰਾਗ ਪਰ ਜਿਹੜੇ ਹਲੇ ਵੀ ਘਰਾਂ ਦੇ ਵਿੱਚ ਬੈਠੇ ਆ ਉਹਨਾਂ ਨੂੰ ਬਾਅਦ 'ਚ ਕੁਛ ਨਹੀਂ ਲੱਭਣਾ ਕਿਉਂਕਿ ਜੇ ਇਹ ਲੜਾਈ ਆਪਾਂ ਹਾਰ ਗਏ ਆਪਾਂ ਹੋਰ ਕੋਈ ਲੜਾਈ ਲੜਨ ਜੋਗੇ ਰਹਿਣਾ ਹੀ ਨਹੀਂ ਸੋ ਹੁਣ ਆਪਾਂ ਨਿਸ਼ਾਨੇ ਤੋਂ ਨਾ ਖੁੰਝੀਏ ਜਿਹੜਾ ਇੱਕੋ ਨਿਸ਼ਾਨਾ ਮਿਥਿਆ ਉਹਦੇ ਵੱਲ ਤੁਰੀਏ ਇੱਧਰ ਉੱਧਰ ਨਾ ਭਟਕੀਏ ਸਰਕਾਰਾਂ ਚਾਹੁੰਦੀਆਂ ਇਹਨਾਂ ਨੂੰ ਇੱਧਰ ਉੱਧਰ ਭਟਕਾ ਕੇ ਮੇਨ ਮੁੱਦੇ ਤੋਂ ਭਟਕਾਈਏ ਸੋ ਔਰ ਹੁਣ ਮੈਂ ਆਪਣੇ ਵੱਲੋਂ ਇਹ ਵੀ ਕਹਿਣਾ ਚਾਹੁੰਦਾ ਕਿ ਸਾਰਿਆਂ ਨੂੰ ਗਲੇ ਲਾਉਣ ਦਾ ਟਾਈਮ ਆ ਕਿਸੇ ਤੋਂ ਕੋਈ ਵੀ ਗਲਤੀ ਹੋਈ ਹੈ ਜਿਹੜਾ ਫਿਰ ਇੱਕ ਝੰਡੇ ਥੱਲੇ ਹੋ ਕੇ ਤੁਰਨ ਦਾ ਬੀੜਾ ਚੁੱਕਦਾ ਤੁਰਨਾ ਚਾਹੁੰਦਾ ਉਹ ਸਾਰੇ ਆਉਣ ਕਿਉਂਕਿ ਲੜਾਈ ਬਹੁਤ ਵੱਡੀ ਹੈ ਔਰ ਇਕੱਠੇ ਹੋ ਕੇ ਤੁਰੀਏ ਔਰ ਤਿਰੰਗੇ ਦੇ ਲਈ ਮੈਂ ਫਿਰ ਜਿਵੇਂ ਪਹਿਲਾਂ ਗੱਲ ਕੀਤੀ ਆ ਕਿਉਂਕਿ ਹੁਣ ਦੇਖੋ ਉਹ ਪਹਿਲਾਂ ਜਿਹੜੇ ਭਲਵਾਨ ਲੜਨ ਤੋਂ ਪਹਿਲਾਂ ਮਿੱਟੀ ਮੁੱਟੀ ਮਲਦੇ ਹੁੰਦੇ ਆ ਹਨਾ ਇੱਕ ਦੂਜੇ ਨੂੰ ਫਿਰ ਥਾਪੀਆਂ ਥੁੱਪੀਆਂ ਮਾਰਦੇ ਆ ਉਹ ਕੰਮ ਮੁੱਕ ਚੁੱਕਿਆ ਹੁਣ ਸਿੱਧੀ ਹੋ ਗਈ ਲੜਾਈ ਇਹ ਮੋਰਚੇ ਵਾਲੇ ਤੇ ਸਾਹਮਣੇ ਸਰਕਾਰ ਸਰਕਾਰ ਵੀ ਤਿੱਖੀ ਹੋ ਗਈ ਤੁਸੀਂ ਦੇਖੋ ਮਾਹੌਲ ਕੈਸਾ ਬਣਾਇਆ ਸੀ ਇੱਕ ਦਿਨ ਮੇਨ ਪ੍ਰੋਬਲਮ ਕੀ ਆ ਕਿ ਜਿਹੜਾ ਆਮ ਇਨਸਾਨ ਆ ਦੁਨੀਆ ਦੇ ਇੰਡੀਆ ਦੇ ਆਮ ਲੋਕ ਆ ਚਾਹੇ ਉਹ ਕਿਸਾਨੀ ਦੇ ਨਾਲ ਸੰਬੰਧਿਤ ਹੈਗੇ ਆ ਚਾਹੇ ਨਹੀਂ ਹੈਗੇ ਕਿਉਂਕਿ ਰੋਟੀ ਦੇ ਨਾਲ ਸਭ ਦਾ ਸੰਬੰਧ ਆ ਸਭ ਦੀ ਸਿੰਪਥੀ ਕਿਸਾਨਾਂ ਦੇ ਨਾਲ ਆ ਇਹ ਸਰਕਾਰ ਦਾ ਮੇਨ ਮੰਤ ਵੀ ਇਹ ਸੀ ਕਿ ਆਮ ਲੋਕਾਂ ਨੂੰ ਅਸੀਂ ਕਿਸਾਨਾਂ ਦੇ ਨਾਲੋਂ ਤੋੜੀਏ ਅਸੀਂ ਇਹ ਸਿੱਧ ਕਰੀਏ ਕਿ ਇਹ ਕੋਈ ਸ਼ਾਂਤੀ ਵਾਲੇ ਲੋਕ ਨਹੀਂ ਹੈਗੇ ਇਹ ਉਹੀ ਗੋਲੀਆਂ ਗੰਡਾਸਿਆਂ ਵਾਲੇ ਹੀ ਨੇ ਔਰ ਉਹਦੇ ਨਾਲ ਲੋਕ ਇਹਨਾਂ ਦੇ ਖਿਲਾਫ ਹੋਣ ਕਿਉਂਕਿ ਸ਼ਾਂਤਮਈ ਲੋਕਾਂ ਨਾਲ ਔਰ ਜਦੋਂ ਆਮ ਲੋਕ ਤੁਹਾਡੇ ਨਾਲ ਨੇ ਤੁਹਾਡੇ 'ਤੇ ਕੋਈ ਉਂਗਲ ਵੀ ਤੁਹਾਡੇ ਵੱਲ ਕਰੂਗਾ ਤਾਂ ਸਰਕਾਰ ਦੇ ਵਿਰੁੱਧ ਹੋਊਗਾ ਉਹ ਜਿਹੜੇ ਲੋਕ ਨੇ ਉਹ ਸਰਕਾਰ ਦੇ ਵਿਰੁੱਧ ਹੋ ਜਾਣਗੇ ਔਰ ਇਹ ਮਾਹੌਲ ਬਣਾਉਣਾ ਚਾਹੁੰਦੇ ਆ ਕਿ ਉਹ ਲੋਕਾਂ ਦੀ ਸਿੰਪਥੀ ਅਸੀਂ ਸਾਡੇ ਨਾਲ ਕਰ ਲਈਏ ਅਤੇ ਬਾਅਦ 'ਚ ਔਰ ਉਸੇ ਦਿਨ ਤੋਂ ਬਾਅਦ 'ਚ ਉੱਧਰ ਜਿਹੜਾ ਗਾਜ਼ੀਪੁਰ ਵਾਲਾ ਕਾਂਡ ਹੋਇਆ ਇਹਨਾਂ ਦੀ ਜ਼ਰੂਰਤ ਪਈ ਕਿ ਉੱਥੇ ਇਹਨਾਂ ਨੇ ਫੋਰਸਾਂ ਭੇਜੀਆਂ ਮੋਰਚੇ ਨੂੰ ਚੁਕਾਉਣ ਦੀ ਕੋਸ਼ਿਸ਼ ਕੀਤੀ ਔਰ ਹਰਿਆਣੇ ਦੇ ਵਿੱਚ ਲੰਗਰਾਂ ਨੂੰ ਚੁਕਾਉਣ ਦੀ ਕੋਸ਼ਿਸ਼ ਕੀਤੀ ਟੋਲ ਖੁਲਵਾਉਣ ਦੀ ਕੋਸ਼ਿਸ਼ ਕੀਤੀ ਇੱਥੇ ਪਤਰਾਵਾਜੀ ਹੋਈ ਸੋ ਉਹ ਸਾਰਾ ਮਾਹੌਲ ਬਣਨ ਦੇ ਨਾਲ ਹੀ ਆ ਪਰ ਮਾਲਕ ਨੇ ਬੜੀ ਮਿਹਰ ਕੀਤੀ ਆ ਲੋਕ ਹੋਰ ਤਕੜੇ ਹੋ ਕੇ ਤੁਹਾਡੇ ਨਾਲ ਜੁੜੇ ਆ ਸੋ ਤਿਰੰਗੇ ਦੀ ਸ਼ਾਨ ਦੇ ਵਿੱਚ ਜਿਹੜੇ ਇਹ ਸਾਡੇ 'ਤੇ ਇਲਜ਼ਾਮ ਲਾਉਂਦੇ ਆ ਕਿ ਜੁੜੀਆਂ ਕਾਤਰਾਂ ਨਾ ਸਮਝੇ ਕੋਈ ਕੌਮੀ ਝੰਡੇ ਨੂੰ ਮੇਰਾ ਖਿਆਲ ਸਾਡੇ ਮੁੰਡਿਆਂ ਦਾ ਖੂਨ ਸਭ ਤੋਂ ਜ਼ਿਆਦਾ ਡੁੱਲਿਆ ਉਹਦੇ ਲਈ ਉਹ ਦੇਖ ਕੇ ਖੂਨ ਸ਼ਹੀਦਾਂ ਚਾੜੇ ਰੰਗ ਤਿਰੰਗੇ ਨੂੰ ਦੇਖ ਕੇ ਖੂਨ ਸ਼ਹੀਦਾਂ ਚਾੜੇ ਰੰਗ ਤਿਰੰਗੇ ਨੂੰ ਹਿੰਦੂ ਮੁਸਲਿਮ ਤੇ ਸਿੱਖਾਂ ਨੇ ਖੂਨ ਦੀ ਬਾਜ਼ੀ ਲਾ ਕੇ ਹਿੰਦੂ ਮੁਸਲਿਮ ਤੇ ਸਿੱਖਾਂ ਨੇ ਖੂਨ ਦੀ ਬਾਜ਼ੀ ਲਾ ਕੇ ਭਾਰਤ ਮਾਂ ਦੀ ਝੋਲੀ ਇੱਕ ਇੱਕ ਬੂੰਦ ਲਹੂ ਦੀ ਪਾ ਕੇ ਉਹ ਤਿੰਨ ਕੌਮਾਂ ਨੇ ਰਲ ਕੇ ਰੰਗਿਆ ਰੰਗ ਬਿਰੰਗੇ ਨੂੰ ਦੇ ਕੇ ਖੂਨ ਸ਼ਹੀਦਾਂ ਚਾੜੇ ਰੰਗ ਤਿਰੰਗੇ ਨੂੰ ਦੇ ਕੇ ਖੂਨ ਸ਼ਹੀਦਾਂ ਚਾੜੇ ਰੰਗ ਤਿਰੰਗੇ ਨੂੰ ਸੋ ਮਾਲਕ ਤੁਹਾਡੇ 'ਤੇ ਮੇਰਾ ਰੱਖੇ ਕਿਸਾਨ ਮਜ਼ਦੂਰ ਏਕਤਾ ਸੋ ਮੈਂ ਇੱਕੋ ਹੀ ਗੱਲ ਕਹਿਣੀ ਆ ਕਿ ਤਕੜੇ ਹੋ ਕੇ ਇਕੱਠੇ ਹੋ ਕੇ ਲੜੋ ਔਰ ਇੱਕ ਬਹੁਤ ਵੱਡਾ ਮੁੱਦਾ ਹੁਣੇ ਪਹਿਲਾਂ ਅਨਾਊਂਸਮੈਂਟ ਵੀ ਹੋਈ ਆ ਮੈਂ ਸਾਰਿਆਂ ਦਾ ਧਿਆਨ ਉਹਦੇ ਵੱਲ ਦਿਵਾਉਣਾ ਚਾਹੁੰਦਾ ਜਿਹੜੇ ਮੁੰਡੇ ਸਾਡੇ ਲਾਪਤਾ ਨੇ ਇਹਨੂੰ ਅਸੀਂ ਇੰਨਾ ਲਾਈਟਲੀ ਨਾ ਲਈਏ ਸਾਰਿਆਂ ਨੇ ਤਕੜੇ ਹੋ ਕੇ ਕਿਉਂਕਿ ਉਹ ਸਾਡੀ ਜ਼ਿੰਮੇਵਾਰੀ ਆ ਉਹ ਮੋਰਚੇ ਦੀ ਜ਼ਿੰਮੇਵਾਰੀ ਨੇ ਉਹ ਇੱਥੋਂ ਦੇ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਦੀ ਜ਼ਿੰਮੇਵਾਰੀ ਆ ਉਹਨਾਂ ਦੇ ਸਹਾਰੇ 'ਤੇ ਉਹ ਮਾਪਿਆਂ ਨੇ ਘਰੋਂ ਭੇਜੇ ਸੀ ਔਰ ਉਹਨਾਂ ਨੂੰ ਸੁੱਖੀ ਸਾਂਦੀ ਘਰੇ ਮੋੜ ਕੇ ਲਿਜਾਣਾ ਵੀ ਸਾਡੇ ਜ਼ਿੰਮੇਵਾਰੀ ਆ ਸੋ ਮੈਂ ਸਾਰਿਆਂ ਨੂੰ ਨੁਮਾਇੰਦਿਆਂ ਨੂੰ ਇਹੀ ਗੁਜ਼ਾਰਿਸ਼ ਕਰੂੰਗਾ ਕਿ ਤਕੜੇ ਹੋ ਕੇ ਆਪਾਂ ਉਸ ਔਰ ਸਰਕਾਰ ਦੇ ਨਾਲ ਲੜੀਏ ਔਰ ਮੁੰਡਿਆਂ ਦਾ ਇਕੱਲੇ ਇਕੱਲੇ ਮੁੰਡੇ ਨੂੰ ਤਾਂ ਕਿ ਅਸੀਂ ਉੱਦਾਂ ਹੀ ਜਿੱਦਾਂ ਉਹ ਆਏ ਆ ਉਵੇਂ ਹੱਸਦੇ ਹੱਸਦੇ ਅਸੀਂ ਨੱਚਦੇ ਜਾਈਏ ਜਦੋਂ ਕਾਨੂੰਨ ਜਿੱਤ ਕੇ ਜਾਵਾਂਗੇ ਇਹ ਮੇਰਾ ਪੱਕਾ ਯਕੀਨ ਆ ਸੋ ਇਸੇ ਤਰ੍ਹਾਂ ਡਟੇ ਰਹੋ ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ।